हेलो फ्रेंड्स, वेलकम टू योर यूट्यूब चैनल इंग्लिश फैमिली 87। सो देखो, इस वीडियो दे विच आपां गल करांगे बी कॉम सेमेस्टर थर्ड, उस दी आपां जिहड़ी शॉर्ट स्टोरी है, थर्ड शॉर्ट स्टोरी अ वर्क ऑफ आर्ट, उसका फस्ट लोंग क्वेश्चन कीता सी थीम। तो हुण इस स्टोरी दे विच आपां ये जिहड़ा अगला सैकेंड लोंग क्वेश्चन उसका करांगे। डिस्क्राइब इन योर ओन वर्ड्स सशाज विजिट टू डॉक्टर कोशलकोव, कि जिहड़ी शशा जिहड़ा इस दे विच इक करैक्टर सीगा ਉਹ ਪਹੁੰਚਦਾ ਡਾਕਟਰ ਕੋਸ਼ਲਕੋਵ ਦੇ ਕੋਲ। ਉਹ ਮਤਲਬ ਡਿਸਕ੍ਰਾਈਬ ਕਰੋ ਉਹਨਾਂ ਦੀ ਵਿਜ਼ਿਟ ਹੈ ਜਿਹੜੀ ਆਪਸ ਦੇ ਵਿੱਚ ਮੁਲਾਕਾਤ, ਜਾਂ ਫਿਰ ਡਿਸਕ੍ਰਾਈਬ ਡਾਕਟਰ ਕੋਸ਼ਲਕੋਵਜ਼ ਐਟੀਟਿਊਡ ਟੂ ਵਰਡਸ ਦਾ ਕੈਂਡਲਬ੍ਰਮ, ਕਿ ਡਾਕਟਰ ਜਿਹੜਾ ਕੋਸ਼ਲਕੋਵ ਹੈ ਉਸਦਾ ਕੀ ਐਟੀਟਿਊਡ ਸੀਗਾ ਇਸ ਦੇ ਪ੍ਰਤੀ, ਕੈਂਡਲਬ੍ਰਮ ਦੇ ਪ੍ਰਤੀ ਜਿਹੜਾ ਮੋਮਬੱਤੀਆਂ ਦਾ ਸਟੈਂਡ ਸੀ ਉਹ ਕੀ ਸੋਚਦਾ ਸੀ। ਸੋ ਦੇਖੋ, ਸ਼ੁਰੂ ਕਰਦੇ ਹਾਂ। ਡਾਕਟਰ ਕੋਸ਼ਲਕੋਵ ਹੈਡ ਸੇਵਡ ਸਸਾਜ ਲਾਈਫ ਡਿਊਰਿੰਗ ਹਿਜ਼ ਇਲਨੈਸ, ਜਦੋਂ ਸ਼ਸ਼ਾ ਜਿਹੜਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਤਾਂ ਡਾਕਟਰ ਕੋਸ਼ਲਕੋਵ ਨੇ ਉਸ ਦੀ ਜਾਨ ਬਚਾਈ ਸੀਗੀ। ਇਨ ਰਿਟਰਨ, ਅਤੇ ਬਦਲੇ ਦੇ ਵਿੱਚ ਸ਼ਸ਼ਾ ਵਾਂਟਡ ਟੂ ਗਿਵ ਦਾ ਡਾਕਟਰ ਅ ਗਿਫਟ, ਜਿਹੜਾ ਸ਼ਸ਼ਾ ਉਹ ਡਾਕਟਰ ਨੂੰ ਇੱਕ ਗਿਫਟ ਦੇਣਾ ਚਾਹੁੰਦਾ ਸੀ ਉਸ ਦੇ ਬਦਲੇ। ਸੋ ਹੀ ਵੈਂਟ ਟੂ ਦਾ ਡਾਕਟਰ ਟੂ ਗਿਵ ਹਿਮ ਅ ਗਿਫਟ, ਤਾਂ ਉਹ ਡਾਕਟਰ ਦੇ ਕੋਲ ਗਿਆ ਉਸਨੂੰ ਗਿਫਟ ਦੇਣ ਵਾਸਤੇ। ਇਟ ਵਾਜ਼ ਅ ਕੈਂਡਲਬ੍ਰਮ, ਇੱਕ ਕੀ ਸੀ ਕੈਂਡਲਬ੍ਰਮ, ਇੱਕ ਮੋਮਬੱਤੀਆਂ ਦਾ ਸਟੈਂਡ ਸੀਗਾ ਮੋਮਬੱਤੀ ਰੱਖਣ ਵਾਲਾ। ਰੀਪ੍ਰਜੈਂਟਿੰਗ ਟੂ ਫਿਗਰਸ ਆਫ ਵੁਮਨ, ਜਿਸ ਦੇ ਉੱਤੇ ਦੋ ਔਰਤਾਂ ਦੇ ਮਤਲਬ ਚਿੱਤਰ ਬਣੇ ਹੋਏ ਸੀਗੇ। ਨੋਟ ਫੁੱਲੀ ਡਰੈਸਡ, ਜਿਨ੍ਹਾਂ ਦੇ ਫੁੱਲੀ ਡਰੈਸਡ ਨਹੀਂ ਸੀ, ਮਤਲਬ ਉਹ ਥੋੜ੍ਹੇ ਨੈਕਡ ਸੀਗੇ, ਜਿਨ੍ਹਾਂ ਔਰਤਾਂ ਦਾ ਚਿੱਤਰ ਬਣਿਆ ਹੋਇਆ ਸੀਗਾ ਉਹਨਾਂ ਦੀ ਡਰੈਸ ਜਿਹੜੀ ਪਾਈ ਹੋਈ, ਆਪਾਂ ਕਹਿ ਸਕਦੇ ਹਾਂ ਕਿ ਅਰਧ ਨੰਗੀਆਂ ਲਗਭਗ ਉਹ ਔਰਤਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਸੀ ਉਸ ਦੇ ਉੱਪਰ। ਐਟ ਫਸਟ ਦ ਡਾਕਟਰ ਵਾਜ਼ ਹੈਪੀ ਟੂ ਰਿਸੀਵ ਦ ਗਿਫਟ, ਪਹਿਲਾਂ ਤਾਂ ਡਾਕਟਰ ਜਿਹੜਾ ਬਹੁਤ ਖੁਸ਼ ਹੋਇਆ ਇਸ ਗਿਫਟ ਨੂੰ ਰਿਸੀਵ ਕਰਕੇ। ਹੀ ਥਾਟ ਦੈਟ ਇਟ ਵਾਜ਼ ਅ ਵੈਰੀ ਪ੍ਰੈਟੀ ਪੀਸ ਆਫ ਆਰਟ, ਉਹ ਸੋਚਿਆ ਡਾਕਟਰ ਨੇ ਕਿ ਇਹ ਜਿਹੜਾ ਆਰਟ ਹੈ, ਪੀਸ ਆਫ ਆਰਟ ਹੈ ਕੈਂਡਲਬ੍ਰਮ, ਕਿ ਬਹੁਤ ਜ਼ਿਆਦਾ ਸੁੰਦਰ ਹੈ, ਉਸ ਨੂੰ ਬਹੁਤ ਜ਼ਿਆਦਾ ਖੂਬਸੂਰਤ ਲੱਗਿਆ। ਬਟ ਆਫਟਰ ਸਮ ਟਾਈਮ ਹੀ ਫੈਲਟ ਦੈਟ ਇਟ ਵਾਜ਼ ਨੋਟ ਗੁੱਡ ਟੂ ਰਿਸੀਵ, ਪਰ ਬਾਅਦ ਦੇ ਵਿੱਚ ਉਹ ਸੋਚਦਾ ਡਾਕਟਰ ਕਿ ਇਹ ਜਿਹੜਾ ਗਿਫਟ ਹੈ ਰਿਸੀਵ ਨਹੀਂ ਕੀਤਾ ਜਾ ਸਕਦਾ, ਕਿ ਇਹ ਵਧੀਆ ਨਹੀਂ ਹੈਗਾ ਗਿਫਟ। ਹੀ ਸੈਡ ਦੈਟ ਨਥਿੰਗ ਕੁੱਡ ਬੀ ਅਗਲੀਅਰ ਦੈਨ ਦਿਸ, ਉਹ ਕਹਿੰਦਾ ਕਿ ਇਸ ਤੋਂ ਗੰਦੀ ਹੋਰ ਕੋਈ ਵੀ ਚੀਜ਼ ਨਹੀਂ ਹੋ ਸਕਦੀ। ਅਗਲੀਅਰ ਮਤਲਬ ਇਸ ਤੋਂ ਭੈੜੀ ਜਾਂ ਭੱਦੀ, ਕਹਿੰਦਾ ਇਸ ਤੋਂ ਭੱਦੀ ਕੋਈ ਵੀ ਚੀਜ਼ ਨਹੀਂ ਹੋ ਸਕਦੀ। ਪਹਿਲਾਂ ਉਸ ਨੂੰ ਵਧੀਆ ਲੱਗਿਆ ਸੀ, ਪਰ ਬਾਅਦ ਦੇ ਵਿੱਚ ਉਸ ਦੇ ਵਿਚਾਰ ਜਿਹੜੇ ਨੇ ਬਦਲ ਜਾਂਦੇ ਨੇ। ਉਹ ਕਹਿੰਦਾ ਇਸ ਤੋਂ ਬੁਰੀ ਚੀਜ਼ ਹੋਰ ਕੋਈ ਨਹੀਂ ਹੋ ਸਕਦੀ ਕੈਂਡਲਬ੍ਰਮ ਤੋਂ। ਹੀ ਕੁਡੰਟ ਪਲੇਸ ਇਟ ਔਨ ਹਿਜ਼ ਟੇਬਲ, ਕਹਿੰਦਾ ਉਹ ਇਸ ਨੂੰ ਆਪਣੇ ਟੇਬਲ ਦੇ ਉੱਪਰ ਨਹੀਂ ਰੱਖ ਸਕਦਾ, ਬਿਕੋਜ਼ ਇਟ ਵੁੱਡ ਪਲਿਊਟ ਹਿਜ਼ ਐਂਟਾਇਰ ਹੋਮ, ਕਿਉਂਕਿ ਕਹਿੰਦਾ ਇਹ ਉਸ ਦੇ ਸਾਰੇ ਘਰ ਨੂੰ ਕੀ ਹੈ, ਦੂਸ਼ਿਤ ਕਰ ਦੂਗੀ, ਪਲਿਊਟ ਕਰ ਦੂਗੀ। ਸਸ਼ਾਜ਼ ਫੀਲਿੰਗ ਵਰ ਇੰਜਰਡ, ਜਿਹੜੀਆਂ ਸਸ਼ਾ ਦੀਆਂ ਫੀਲਿੰਗਸ ਦੀਆਂ ਉਹ ਇੰਜਰਡ ਹੋ ਗਈਆਂ, ਕਿਉਂਕਿ ਉਹ ਗਿਫਟ ਦੇਣ ਗਿਆ ਸੀ ਬੜੇ ਪਿਆਰ ਨਾਲ ਉਸਨੂੰ, ਪਰ ਡਾਕਟਰ ਦੇ ਅੱਗੋਂ ਇਹੋ ਜਿਹੇ ਵਿਚਾਰ ਸੁਣ ਕੇ ਉਹ ਥੋੜ੍ਹਾ ਨਿਰਾਸ਼ ਹੋ ਗਿਆ। ਟੂ ਹੀਅਰ ਦੀਜ਼ ਵਰਡਸ ਫਰੋਮ ਡਾਕਟਰ ਅਬਾਊਟ ਦਾ ਕੈਂਡਲਬ੍ਰਮ, ਵੀ ਕੈਂਡਲਬ੍ਰਮ ਦੇ ਬਾਰੇ ਇਹੋ ਜਿਹੇ ਵਿਚਾਰ ਜਦੋਂ ਉਸਨੇ ਡਾਕਟਰ ਦੇ ਸੁਣੇ ਤਾਂ ਉਹ ਥੋੜ੍ਹਾ ਨਾਰਾਜ਼ ਹੋ ਗਿਆ। ਹੀ ਟੋਲਡ ਦਾ ਡਾਕਟਰ ਦੈਟ ਇਟ ਵਾਜ਼ ਅ ਰੀਅਲ ਮਾਸਟਰ ਪੀਸ, ਉਸਨੇ ਡਾਕਟਰ ਨੂੰ ਕਿਹਾ ਕਿ ਇਹ ਇੱਕ ਰੀਅਲ ਮਾਸਟਰ ਪੀਸ ਹੈ, ਬਹੁਤ ਹੀ ਅਨੋਖਾ ਪੀਸ ਹੈਗਾ, ਵਰਕ ਆਫ ਆਰਟ ਹੈ। ਬਟ ਦ ਡਾਕਟਰ ਸੈਡ ਦੈਟ ਇਟ ਹੈਡ ਪਿਕਚਰਸ ਆਫ ਨੈਕਡ ਵੂਮਨ ਔਨ ਇਟ, ਪਰ ਡਾਕਟਰ ਨੇ ਕਿਹਾ ਕਿ ਇਸ ਦੇ ਉੱਪਰ ਜਿਹੜੀਆਂ ਨੰਗੀਆਂ ਔਰਤਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਸੋ ਹੀ ਕੁੱਡ ਨੋਟ ਕੀਪ ਇਟ ਔਨ ਹਿਜ਼ ਰੂਮ, ਇਸ ਲਈ ਕਹਿੰਦਾ ਉਹ ਇਸ ਨੂੰ ਆਪਣੇ ਕਮਰੇ ਦੇ ਵਿੱਚ ਨਹੀਂ ਰੱਖ ਸਕਦਾ, ਬਿਕੋਜ਼ ਚਿਲਡਰਨ ਵੂਮੈਨ ਕੇਮ ਦੇਅਰ ਕੰਟੀਨਿਊਲੀ, ਕਹਿੰਦਾ ਕਿਉਂਕਿ ਬੱਚੇ ਅਤੇ ਔਰਤਾਂ ਨੇ ਜਿਹੜੀਆਂ ਚਿਲਡਰਨ ਐਂਡ ਵੂਮੈਨ ਨੇ ਜਿਹੜੀਆਂ ਉਹ ਕੰਟੀਨਿਊਲੀ ਮਤਲਬ ਉਸ ਦੇ ਕਮਰੇ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੇ ਨੇ। ਸਸ਼ਾ ਟੋਲਡ ਦਾ ਡਾਕਟਰ ਦੈਟ ਇਫ ਯੂ ਰਿਜੈਕਟਡ ਦਾ ਗਿਫਟ, ਕਹਿੰਦਾ ਜੇਕਰ ਤੂੰ ਇਸ ਗਿਫਟ ਨੂੰ ਰਿਜੈਕਟ ਕੀਤਾ, ਸਸ਼ਾ ਨੇ ਕਿਹਾ ਡਾਕਟਰ ਨੂੰ, ਇਟ ਵੁੱਡ ਓਫੈਂਡ ਮਾਈ ਮਦਰ, ਇਟ ਵੁੱਡ ਓਫੈਂਡ ਮਾਈ ਮਦਰ, ਓਫੈਂਡ ਹੁੰਦਾ ਮਤਲਬ ਬੁਰਾ ਲੱਗਣਾ, ਕਿ ਮੇਰੀ ਮਾਤਾ ਨੂੰ ਇਹ ਚੀਜ਼ ਜਿਹੜੀ ਕਹਿੰਦਾ ਬੁਰੀ ਲੱਗੂਗੀ ਜੇ ਤੁਸੀਂ ਨੇ ਮਨਾ ਕਰਤਾ ਗਿਫਟ ਲੈਣ ਤੋਂ। ਸੋ ਹੀ ਲੈਫਟ ਦਾ ਕੈਂਡਲਬ੍ਰਮ, ਤਾਂ ਉਸਨੇ ਕੈਂਡਲਬ੍ਰਮ ਜਿਹੜਾ ਡਾਕਟਰ ਦੇ ਕੋਲ ਰੱਖਿਆ, ਐਂਡ ਵੈਂਟ ਅਵੇ, ਅਤੇ ਚਲਿਆ ਗਿਆ, ਮਤਲਬ ਉੱਥੇ ਰੱਖ ਕੇ ਡਾਕਟਰ ਦੇ ਕੋਲ ਉਹ ਉਸਨੂੰ ਚਲਿਆ ਗਿਆ ਸਸ਼ਾ। ਹਾਊਐਵਰ ਦ ਡਾਕਟਰ ਸੂਨ
gifted the candelabrum to his lawyer friend Yukov. Yukov ek naam hega. ਇਸ ਤੋਂ ਕੀ ਕੀਤਾ ਜਿਹੜਾ ਡਾਕਟਰ ਹੈ ਉਸਨੇ ਇਹ ਗਿਫਟ ਤਾਂ ਰੱਖ ਲਿਆ ਪਰ ਉਸਨੇ ਕੀ ਕੀਤਾ ਇਸ ਗਿਫਟ ਨੂੰ ਅੱਗੇ ਗਿਫਟ ਕਰ ਦਿੱਤਾ ਲਾਇਰ ਨੂੰ ਇੱਕ ਵਕੀਲ ਨੂੰ ਉਸਦਾ ਜਿਹੜਾ ਫਰੈਂਡ ਸੀਗਾ ਵਕੀਲ ਯੂਕੋਵ ਜਿਸਦਾ ਨਾਮ ਸੀਗਾ ਉਸ ਨੂੰ ਅੱਗੇ ਗਿਫਟ ਕਰ ਦਿੱਤਾ ਡਾਕਟਰ ਨੇ ਸੋ ਇਹ ਸੀਗਾ ਇਹ ਕੁਐਸਚਨ ਦਾ ਆਨਸਰ ਸਿੰਪਲ ਇਹੀ ਤਰੀਕੇ ਦੇ ਨਾਲ ਲਿਖਣ ਦੀ ਕੋਸ਼ਿਸ਼ ਕੀਤੀ ਹੈ ਜੇਕਰ ਸਮਝ ਆਈ ਹੈ ਅੱਛਾ ਲੱਗਿਆ ਆਸਾਨ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰੋ ਔਰ ਜੇਕਰ ਚੈਨਲ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਉਦੋਂ ਤੱਕ ਦਿਓ ਇਜਾਜ਼ਤ ਥੈਂਕ ਯੂ ਸੋ ਮੱਚ